वाहिगुरु जी का खालसा, वाहिगुरु जी की फतेह। महला पंजवा, राग गौड़ी गुआरेरी चौपदे, एक ओंकार सतगुर प्रसाद। मोबाइल रखने ते रख दियो जी, नहीं रखने मोबाइल, तू छोटू रख दे, बिक्रम सिंह भी रख दे। महला पंजवा, राग गौड़ी गुआरेरी चौपदे, एक ओंकार सतगुर प्रसाद। किन विद कुशल होत मेरे भाई, क्यों पाइए हर राम सहाई। रहाओ कुशल न गृह मेरी सब माया, ऊचे मंदर सुंदर छाया, झूठे लालच जन्म गवाया। हस्ती घोड़े देख बगासा, लश्कर जोड़े नेब खवासा, गल जेवड़ी होमे के आसा, राज कमावै दह दे सारी, माने रंग भोग बहुनारी, ज्यों नरपत सुखने पेखारी। ये कुशल मोको सतगुरु बताया, हर जो किश करे सो हर क्या भगतां पाया। जन नानक होमे मार समाया, इन विद कुशल होत मेरे भाई, यूं पाइए हर राम सहाई। रहाओ दूजा। वाहिगुरु जी का खालसा, वाहिगुरु जी की फतेह। सतगुरु जी महाराज स्वतंत्र हैगे आ, ते उन्हां दी मौज है, ते आम महला कई वारी राग लिख के फेर लिखदे आ, इत्थे उन्हां दी मौज है। इत्थे लिखिया महला पंजवा, राग गौड़ी गुआरेरी चौपदे। राग गौड़ी है, गुआरेरी दी जाति है, गौड़ी दीप की, ते गौड़ी गुआरेरी, इस तरह जुदियां जुदियां ना रागां दियां जातियां हैगियां। गौड़ी दीप की इस तरह जुदा जुदा है। पंजवें सतगुरु धन धन साहिब श्री गुरु अर्जन देव जी महाराज बख्शिश करते हैं। राग गौड़ी है, गुआरेरी दी जाति है, चौपदे चार पदां दा शब्द होएगा। एक ओंकार सतगुर प्रसाद, वाहिगुरु जी एक हन, अद्वैत स्वरूप। इत्थे एक आ जड़ा ना, वो गणित विद्या दा गुरमुखी दा पाया, ते उर्दू वालेयां दा भी सीधा ही है, अंग्रेजी वालेयां दा भी सीधा ही है, ये उत्ते मरोड़ी पा के फे पाया जांदा। ते मतलब जड़ा गोल चक्कर जीरो दी शक्ल उत्ते है ना, सुन अपुर जड़ा परमात्मा वो एको ही है। फिर यह ईड़ी नू सियारी उत्ते आदक कक्का इं नहीं पाया, जे ऊँ पाते तो ये हिस्से हो जाने। सियारी जुदी, ईड़ी जुदी, आदक ते कक्का चार भाग बन जाने। इत्थे गुरमुखी का अंक पाया, जो परमात्मा एको ही है, वह विभाग नहीं हो सकता, हिस्सा नहीं हो सकता। अद्वैत स्वरूप, द्वैश तो रहत है। ओम ते ओंकार मैंने प्रकाश रूप है, उदा स्वरूप की है प्रकाश रूप है। सतगुर प्रसाद, सतगुरां दी प्रसाद कृपा द्वारा उदी प्राप्ति हुंदी है। सत मैंने सत स्वरूप जी दा तिन्ना कालां च ना सुनाऊंगा। गुर चेतन स्वरूप है, प्रसाद मैंने आनंद स्वरूप है, सत चेत आनंद स्वरूप, ये उदा लक्षण है। किन विद कुशल होत मेरे भाई, हुण सतगुरां दे कोल हाँ जी कहिंदे गल पुछनी है कि सानू कुशल मैंने सुख किवें प्राप्त होएगा, क्यों दुख तो कोई चाहुंदा नहीं, सुख सारे चाहुंदे हैं। ये गल महाराज तुसीं पुछदे हैं, किन विद कुशल होत मेरे भाई, ये मेरे भरावो ते
एक कुशल जड़ा राजी खुशी है सुख सांद है ये किमें होगी किमें प्राप्त किया जा सकता है। तो दूसरा प्रश्न किया कि जड़ा परमात्मा राम सहाई है सहायता करना वो प्राप्त किमें होएगा। पहला प्रश्न सी सुख किमें होएगा, दूसरा प्रश्न है कि वो जड़ा राम है हाँ जी सहायता करने वाला वो किमें प्राप्त होगा। ये दो प्रश्न किए गए हैं राहो दी पंक्ति विच। हुण अगे उत्तर देंदे हैं कुशल ना ग्रह मेरी सब माया, कहिंदे जिवें गृहस्थ है हाँ जी ते जे इंसान भजन बाणी नहीं करता सारी जिंदगी दे च फसिया रहिंदा ते कहिंदे इहदे च सुख नहीं क्योंकि जाणदा है ये सारी माया मेरी है वो जिहड़ी मेर कीती होई उहदे करके दुखी है। दुख का कारण मेर स्वात्या ये मेरा इहदा ही दुख है ना, मेरी तो सारे झगड़े हो रहे मेरी मेरी कैरों करते दुर्योधन से भाई बारह योजन छत्र चले था देही गिरजन खाए। बारह योजन हुंदा चार कोदा बारह चौक हो गए अठताली दिल्ली तो कुरुक्षेत्र अठताली घोवा सीधा। एडा मानधारी राजा सी उहदे मूहरे गलीचे विछदे आए तो छतरां दी छां थले आया देख लो लड़ाई दे विच वी महाभारत युद्ध इन्ना दुर्योधन मानी राजा सी कि बारह योजन छत्र चले था बारह योजन उत्ते छत्र चो लदा आया तो जिले मरिया उहदी देह गिल जाण नहीं खाती किन संस्कार करना सी उत्थे गिल जाण जां खाधी जां गिल जाण नहीं खाधी। दोए पाठ है गिरजन खाई जां गिरजन ना खाई क्योंकि उन माता तो बार लिया सी ना बजर दा शरीर तो कृष्ण महाराज ने कहा भी तू अपनी माता को नग्न रूप च जाए हैं तेरा वो पति वरता सी अखां दी पट्टी बनी सी मेरे पति नहीं देखते मैं भी नहीं देखना माता गंधारी ने जेल वो दृष्टि पाऊगी तेरे बजर दा हो जू। कृष्ण महाराज ने कहो तू मूर्ख हैं ये बचपन तो है जवान पुत थोड़ी इस तरह जाता हों माता को फिर तू अपना नंगेज कज ला तो फिर वो थले का शरीर सारा कचा रह गया वो भीम सिंह ने फिर मार मार गुरजा भनिया हाँ जी ये दोनों ही पाठ है गिरजन खाई गिरजा ने खाधा गिरज ना खाई बजरदा होके फिर पत्थर नू की गाना सी। कुशल ना ग्रह मेरी सब माया कहिंदे जे कहिंदे भी गृहस्थी है सुख है ये जानदा सारी मेरी माया वो जिहड़ी मेर आ उहदे करके कहिंदे दुखी है ते जे मेर छड़ दी फिर दुख कोई नहीं। उच्चे मंदर सुंदर छाया ये मेरे उच्चे मंदर आ अटारियां बनाईया ते सुंदर छां बड़ी है सोहने बाग बगीचे लाए हुए है हाँ जी ते चार चफेरे सुगंधियां आउंदियां कहिंदे इस करके ये जिन्नियां भी चीज़ा इन्हां दे विच लग के सुख ने ये सारिया दुख रूप है सारिया चीज़ा मोह ममता मेर नूं पैदा कर रही हैं। झूठे लालच जन्म गवाया ये जिहड़े दुनिया के झूठे पदार्थ है इन्हां दे लालचां च लग के जन्म गवा लिया। हुण ये तो ठीक है जाते इंसान जींदा आ इहनूं कुल्ली गुल्ली जुल्ली तीन चीज़ां चाहीदियां कुल्ली मैंने रहने लई मकान जुल्ली कपड़ा ते गुल्ली खाने लई ते जे सारी जिंदगी इन्हां च ही लगा रहे भजन ना करे सत्संग ना करे सेवा ना करे फिर वह समा ही तां व्यर्थ चले गए। ते संगत भी करनी है सेवा भी करनी है सिमरन भी करना है पर वो लालच वधदा जांदा झूठे लालच जन्म गवाया झूठे लालचां लग के जन्म गवा लैंदा। बाबा करम सिंह महाराज होती मरदान वाले एक फौजी कहिंदा महाराज भी खुली माया दिओ वो कहिंदे वो बड़ा सोहना गुजारा होई जांदा बहुता लालच नहीं करीदा कहिंदे नहीं महाराज कहिंदे ले तैनूं एक साखी सुना देने फिर देख ले। एक कोई लाला सी वो लाली ने कहना भी लाला जी आ मरासी जड़े है मंगदे चुंगदे आ ढोल टमका खड़दा मौजा लैंदे आ ये अपने घर सुन सानी रहिंदी है हाँ जी वो कहिंदे भाई वो 99 दे गेट च पए हुए ता नहीं उन्हां दे ढोल वजदे कहिंदे ओ किवें
कहिंदे लै दिखाल दिंदे मरासी भी चुप करा दिंदे आ। ਉਹ ਲਾਲੇ ਨੇ ਕੀ ਕੀਤਾ 99 ਰੁਪਏ ਨਾ ਸ਼ਨੀਲ ਦੀ ਟਾਕੀ ਲਪੇਟ ਕੇ ਖੁਦੋ ਜਿਹੀ ਬਣਾ ਕੇ ਉਹਨਾਂ ਦੇ ਸਿਰ 'ਤੇ ਚਾਂਦੀ ਚਾਨਣੀ ਸੀ। ਅਤੇ ਜਿਹੜੇ ਉਹ ਮਰਾਸਣ ਆਈ ਕਹਿੰਦੇ ਮੀਰਜ਼ਾਦਿਆ ਖੁਦਾ ਨੇ ਕਿਰਪਾ ਕੀਤੀ ਆ, ਆਹ ਦੇਖ ਖੋਲ੍ਹ ਕੇ। ਜਿਹੜੇ ਉਹ ਖੋਲ੍ਹਿਆ ਉਹ 'ਚ 99 ਰੁਪਈਏ। ਉਹ ਕਹਿੰਦਾ ਮੌਜਾ ਕੱਲ੍ਹ ਤੂੰ ਗਿਆ ਸੀ ਫਲਾਣੇ ਕੁੜੀ ਦੇ ਮਾਈਆਂ ਲੱਗਣਾ ਸੀ, ਰੁਪਈਆ ਲਿਆ ਵਿੱਚ ਰਲਾ ਤੇ 100 ਬਣ ਜਾ, ਫਿਰ 199 ਹੋ ਗਿਆ, ਹੁਣ ਫੇ ਇੱਕ ਰਲਾ 200 ਬਣ ਜਾਏ, 299 ਹੋ ਗਿਆ, ਹੁਣ ਇੱਕ ਰਲਾ 300 ਬਣ ਜਾਏ, 399 ਹੋਏ, ਹੁਣ ਇੱਕ 400 ਪੈ ਚੱਕਰ। ਕਹਿੰਦੇ ਹੁਣ ਤੁੜ ਕੇ ਛਮਕੇ ਬੰਦ ਕਰੀਏ, ਉਹ ਗੁਜ਼ਾਰਾ ਹੁੰਦਾ। ਅਤੇ ਉਹ ਮਰਾਸੀ ਮਰਾਸਣ ਵੀ ਚੁੱਪ ਹੋ ਗਿਆ। ਅਤੇ ਲਾਲਾ ਲਾਲੀ ਨੂੰ ਕਹਿੰਦਾ ਵੀ ਹੁਣ ਦੇ ਲੈ ਇੱਧਰ ਨਹੀਂ। ਕਹਿੰਦੇ ਵੀ ਕੀ ਗੱਲ, ਹੁਣ ਢੋਲ ਨਹੀਂ ਖੜਕਾਉਂਦੇ, ਤੁੜ ਕੇ ਛਮਕੇ ਕਦੀ ਬਾਸ਼ਨ ਨਹੀਂ ਆਉਂਦੀ। ਕਹਿੰਦੇ ਮਹਾਰਾਜ ਗਰੀਬ ਆਦਮੀ ਤੁਸੀਂ ਟਿਚਰਾਂ ਕਰਦੇ ਹਾਂ। ਕਹਿੰਦੇ ਜਿੱਦਣ ਦਾ 99 ਦੇ ਚੱਕਰ 'ਚ ਮੈਂ ਉੱਦਣ ਦਾ ਹੀ ਉਹਨੂੰ ਫਿਰ ਨਵਾਜ਼ਾਂ ਪੜ੍ਹਦੇ ਅੱਲਾਹ ਤਾਲਾ ਨੇ ਦਿੱਤਾ, ਉਹ ਸਾਰੀ ਸ਼ਰਾਰਤ ਲਾਲੇ ਦੀ ਸੀ। ਬਾਬਾ ਕਰਮ ਸਿੰਘ ਸਾਹਿਬ ਕਹਿੰਦੇ ਜਿਲੇ ਇਹਨਾਂ ਦੇ ਚੱਕਰ 'ਚ ਪੈ ਜਾਏ ਨਾ ਫਿਰ ਭਜਨ ਬਾਣੀ ਨਹੀਂ ਹੁੰਦੀ। ਅੱਜ ਸੰਸਾਰ ਇਉਂ ਪਿਆ, ਉਹ ਕਲਪਨਾ ਜਿਹੜੀ ਉਹ ਟਿਕਣ ਨਹੀਂ ਦਿੰਦੀ। ਇੱਥੇ ਵੀ ਕਲਪੀ ਜਾਂਦੇ, ਬਾਹਰ ਵੀ ਕਲਪਦੇ ਆ। ਉਹ ਕੱਲ੍ਹ ਅਮਰੀਕਾ ਤੋਂ ਫੋਨ ਆਇਆ, ਉਹ ਕੁੜੀ ਨੇ 36 ਸਾਲ ਬਾਅਦ ਫੋਨ ਕੀਤਾ ਸਾਨੂੰ, ਜਦ ਹੀ ਗਈ ਹੈ ਰੋਈ ਜਾ। ਮੈਂ ਕੀ ਗੱਲ, ਵੀ ਲੋਕ ਤਾਂ ਲੱਖਾਂ ਰੁਪਏ ਲਾ ਕੇ ਇੱਥੇ ਜਾਂਦੇ ਆ, ਵੀ ਸੋ ਕਿਆ ਤੂੰ? ਕਹਿੰਦੇ ਘਰ ਵਾਲਾ ਦਿਨ ਵਾਲਾ ਸ਼ਰਾਬ ਪੀ ਜਾਂਦਾ ਅਤੇ ਮੈਂ ਦੁਖੀ ਬਹੁਤ ਹਾਂ, ਮੰਨਦਾ ਹੀ ਨਹੀਂ ਕਿਸੇ ਦੀ, ਕੁੱਟਮਾਰ ਵੀ ਕਰਦਾ। ਇਸ ਤਰ੍ਹਾਂ ਵੀ ਸੁੱਖ ਤਾਂ ਕਰਮਾਂ ਦੇ ਨਾਲ ਆ, ਵਿਚਾਰ ਦੇ ਵਿੱਚ ਆ। ਜਿੱਥੇ ਮਰਜ਼ੀ ਭੱਜ ਜਾਓ, ਦੇਸ਼ ਛੋਟ ਪਰਦੇਸ ਹੈ ਤਾਂ ਆਇਆ, ਪੰਜ ਚੰਡਾਲ ਨਾਲੇ ਲਾਇਆ, ਚੰਡਾਲ ਨਾਲੇ ਜਾਂਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਝੂਠੇ ਲਾਲਚ ਜਨਮ ਗਵਾਇਆ, ਇਹ ਝੂਠੇ ਪਦਾਰਥਾਂ ਦੇ ਲਾਲਚ ਲੱਗ ਕੇ ਜਨਮ ਗਵਾ ਲਿਆ, ਭਜਨ ਬਾਣੀ ਨਾਮ ਬਾਣੀ ਵੱਲ ਨਹੀਂ ਤੁਰਦਾ। ਹਸਤੀ ਘੋੜੇ ਦੇਖ ਬਗਾਸਾ, ਜਿਹੜੇ ਹਾਥੀ ਖੜ੍ਹੇ ਆ ਮੇਰੇ ਹਾਥੀ ਝੂਲ ਰਹੇ, ਘੋੜੇ ਦੇਖਦੇ ਖੁਸ਼ ਹੁੰਦਾ ਬਗਾਸਾ, ਮੈਨੇ ਬਹੁਤ ਖੁਸ਼ ਹੁੰਦਾ। ਲਸ਼ਕਰ ਜੋੜੇ ਨੇਬ ਕਵਾਸਾ, ਫਿਰ ਲਸ਼ਕਰ ਫੌਜਾਂ ਜੋੜ ਲਈਆਂ, ਬਾਡੀ ਗਾਰਡ ਬੜੇ ਰੱਖ ਲੈ, ਨੇਬ ਮੈਨੇ ਚੋਬਦਾਰ, ਕਵਾਸਾ ਮੈਨੇ ਜਿਹੜੇ ਨੌਕਰ ਸੀ ਚੋਰ ਬਰਦਾਰ ਰੱਖ ਲੈ, ਚੋਰ ਕਰਦੇ ਪੂਜਾ ਕਰਨ ਦਾ ਮੇਰੇ 'ਤੇ ਚੋਰ ਝੁੱਲ ਰਿਹਾ। ਕਈ ਝੁਲਾਉਂਦੇ ਪਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਚੋਰ ਚੰਗਾ ਨਹੀਂ ਲੱਗਦਾ, ਖਰਾਬ ਸ਼ਾਹ ਕੋਈ ਲਵੇ ਇਹ ਜਾਣੀ ਮਹਾਰਾਜ 'ਤੇ ਫਬਦਾ। ਹਾਂਜੀ, ਕਈ ਬੰਦੇ ਵੀ ਕਰਾਉਂਦੇ ਆ, ਤੁਸੀਂ ਦੇਖ ਲਿਓ ਫੱਬੂਗਾ ਹੀ ਨਹੀਂ, ਉਹ ਮਹਾਰਾਜ 'ਤੇ ਫਬਦਾ ਜਿਹੜੀ ਮਹਾਰਾਜ ਕਿਰਪਾ ਕਰ ਗਏ ਗੁਰੂ ਗ੍ਰੰਥ ਸਾਹਿਬ। ਕਹਿੰਦੇ ਫਿਰ ਜਿਹੜੇ ਇਸ ਤਰ੍ਹਾਂ ਦੇ, ਹਾਂਜੀ, ਨੌਕਰ ਰੱਖ ਲੈ, ਚੌਂਕੀਦਾਰ ਰੱਖ ਲੈ, ਜਾਂ ਚੋਰ ਬਰਦਾਰ ਰੱਖ ਲੈ, ਕਹਿੰਦੇ ਇਹਨਾਂ ਚੀਜ਼ਾਂ ਨਾਲ ਵੀ ਸੁੱਖ ਨੇ, ਮਨ ਨੂੰ ਸ਼ਾਂਤੀ ਨਹੀਂ। ਗੱਲ ਜੇਵੜੀ ਹੋਮੇ ਕੇ ਫਸਾ, ਕਹਿੰਦੇ ਇਹ ਪਦਾਰਥ ਜਿਹਨੇ ਇਕੱਠੇ ਕੀਤੇ ਨਾ, ਇਹ ਜੀਵ ਦੇ ਗਲ ਵਿੱਚ ਜੇਵੜੀ ਮੰਨੇ ਇੱਕ ਰੱਸੀ ਪਈ ਹੋਈ, ਉਹ ਰੱਸੀ ਪਈ ਹੋਈ ਆ ਜੇਵੜੀ ਕਿਹੜੀ, ਗਲ ਵਿੱਚ ਮੋਹ ਰੂਪੀ ਰੱਸੀ। ਮੋਹ ਦਾ ਵੱਧਾ ਹੋਇਆ ਕਿੰਨੇ ਪਾਪ ਕਿੰਨੇ ਉਪਦਰਵ ਕਰਦਾ। ਮਹਾਰਾਜ ਧਰਤਰਾਸ਼ਟਰ ਨੂੰ ਕਹਿੰਦੇ ਕ੍ਰਿਸ਼ਨ ਮਹਾਰਾਜ, ਅਤੇ ਤਾਇਆ ਜੀ ਭਤੀਜਿਆਂ ਦੇ ਪੁੱਤਾਂ ਦਾ ਕੋਈ ਫਰਕ ਨਹੀਂ ਹੁੰਦਾ, ਇਹਨਾਂ ਦਾ ਹੱਕ ਦੇ ਦਿਓ। ਹਾਂਜੀ, ਉਦੋਂ ਮੰਨ ਜਾਣਾ, ਫਿਰ ਕਹਿੰਦੇ ਪੁੱਤ ਦਾ ਮੋਹ ਨਹੀਂ ਪੇਸ਼ ਜਾਣ ਦਿੰਦਾ। ਕਹਿੰਦੇ ਦੇਖ ਲਾ, ਜੇ ਨਿਆਂ ਕਰੇਗਾ ਨਾ ਤੇਰੇ ਜਿਉਂਦੇ ਰਹਿਣਗੇ, ਜੇ ਬੇਇਨਸਾਫੀ ਹੈ ਲੱਜਣੇ ਨਹੀਂ ਕਿਤੇ ਵੀ। ਪਰ ਨਹੀਂ ਆਇਆ, ਫਿਰ ਕਹਿਣ ਲੱਗੇ ਚੰਗਾ ਪਹਿਲਾਂ ਤਾਂ ਇਹਦਾ ਰਾਜ ਮੋੜ ਦੇ, ਉਹ ਨਹੀਂ ਮੋੜਿਆ। ਕਹਿੰਦੇ ਅੱਧਾ ਹੀ ਦੇ ਦੇ, ਉਹ ਵੀ ਨਹੀਂ। ਫਿਰ ਕਹਿੰਦੇ 500 ਪਿੰਡ, ਕਹਿੰਦਾ ਨਹੀਂ। ਫਿਰ ਕਹਿੰਦੇ 50 ਪਿੰਡ, ਕਹਿੰਦੇ ਇਹ ਵੀ ਨਹੀਂ। ਕਹਿੰਦੇ 5 ਪਿੰਡਾਂ ਜੋਗੀ, ਕਹਿੰਦੇ ਇਹ ਵੀ ਨਹੀਂ। ਕਹਿੰਦੇ 5 ਘਰਾਂ ਜੋਗੀ, 5 ਪਾਂਡਵਾਂ ਨੂੰ, ਕਹਿੰਦੇ ਸੂਏ ਦੇ ਨਿੱਕੇ ਜਿਹੇ ਨਹੀਂ। ਫਿਰ ਮਹਾਂਭਾਰਤ ਯੁੱਧ ਹੋਇਆ, ਸਾਰਾ ਤਬਾਹ ਹੋ ਗਿਆ। ਜਿਹੜੇ ਸਮਾਪਤੀ ਹੋਈ, ਮਹਾਰਾਜ ਫਿਰ ਜਿਦੇਸ਼ਟਰ ਨੂੰ ਲੈ ਕੇ ਆਏ, ਤਾਇਆ ਜੀ ਤੁਹਾਡੇ ਪੁੱਤਾਂ ਨੇ ਕਰਨੀ ਦਾ ਫਲ ਭੋਗ ਲਿਆ, ਆਓ ਤਾਕਤ 'ਤੇ ਬੈਠੋ, ਅਸੀਂ ਸੇਵਾਦਾਰ ਹਾਂ। ਫਿਰ ਨਹੀਂ ਮੰਨਿਆ, ਫਿਰ ਉੱਧਰ ਹਰਿਦੁਆਰ ਤੋਂ ਸਭ ਸਰੋਪ ਜੰਗਲ ਵੱਲ ਚਲ ਗਿਆ। ਵਿਦਰ ਨੇ ਵੀ ਸਮਝਾਇਆ, ਉੱਥੇ ਅੱਗ ਲੱਗ ਗਈ, ਵਿੱਚ ਸੜ ਕੇ ਮਰ ਗਿਆ, ਵਚਨ ਨਹੀਂ ਮੰਨਿਆ ਮਹਾਰਾਜ ਦਾ। ਇਸ ਵਾਸਤੇ ਉਹ ਮੋਹ ਜਿਹੜਾ ਹੈ ਸਾਰਾ ਕੁਛ ਤਬਾਹ ਕਰਤਾ, ਸਾਰਾ ਕੁਛ ਹੀ। ਤਾਂ ਹੀ ਮਹਾਰਾਜ ਕਹਿੰਦੇ ਨਾ ਕਿ 1 ਲੱਖ ਪੂਤ 1.25 ਲੱਖ ਨਾਤੀ ਅਤੇ ਰਾਵਣ ਕਰਦੀ ਆ ਨਵਾਤੀ। ਆ ਰਾਵਣ ਦੀ ਵੰਸ਼ ਜਿਹੜੀ ਸੀ ਨਾ, ਉਹ 2.25 ਲੱਖ ਸੀ ਲੰਕਾ ਵਿੱਚ, ਉਹ
ਉਵੇਂ ਤਾਂ ਕਿਸੇ ਦਾ ਲੱਖ ਅਤੇ ਸਵਾ ਲੱਖ ਪੋਤਾ ਪੋਤੀਆਂ ਨਹੀਂ ਨਾ ਹੋ ਸਕਦੇ, ਮਤਲਬ ਉਹਨਾਂ ਦੀ ਜਿਹੜੀ ਅੰਸ਼ ਵੰਸ਼ ਸੀ ਉਸ ਗੋਤ ਦੀ ਉਹ 2.25 ਲੱਖ ਸੀ। ਲੰਕਾ ਵਿੱਚ ਸਾਰੇ ਜੰਗ 'ਚ ਤਬਾਹ ਹੋ ਗਏ ਦੀਪਤੀ ਵਾਲਿਆਂ ਨੇ। ਇੱਧਰ ਦੁਰਯੋਧਨ ਉਹਨਾਂ ਦਾ ਦੇਖ ਲਓ ਕੀ ਹਾਲ ਹੋਇਆ। ਰਾਜ ਕਮਾਵੈ ਦਹਿਜ ਸਾਰੀ, ਦਸਾਂ ਦਸਾਂ ਸਾਰੀ ਧਰਤੀ 'ਤੇ ਰਾਜ ਕਮਾਉਂਦਾ, ਮੈਂ ਬੜਾ ਜੇਤੂ ਹੋ ਗਿਆ, ਬੜਾ ਬਣ ਗਿਆ। ਜਿਹੜਾ ਨਾਦਰ ਸੀ ਨਾ, ਜਿਹੜੇ ਦਿੱਲੀ ਆਇਆ ਕਿਲੇ 'ਤੇ ਇਉਂ ਨੰਗੀ ਕਿਰਪਾਨ ਦੇ ਕੇ ਖੜ੍ਹਾ ਕਰਤਾ, ਹਾਂਜੀ 76 ਘੰਟੇ ਜਦ ਤੇ ਨੰਗੀ ਆ ਕਤਲਾਮ ਕਰੀ ਜਾਣੀ, ਇੰਨੀ ਕਤਲਾਮ ਹੋਈ। ਅਤੇ ਇੱਕ ਸਿਪਾਹੀ ਨੇ ਇੱਕ ਬੀਬੀ ਦੀ ਮੁਰਕੀ ਲਾਈ, ਹੁਕਮ ਆ ਗਿਆ ਬਸ, ਦੂਜੇ ਕੰਧ ਦੀ ਨਹੀਂ ਲਾਇਆ, ਇੰਨਾ ਤੇਜ਼ ਤਪ ਨਾਦਰ ਦਾ ਹੁਕਮ ਚੱਲਦਾ ਸੀ। ਜਿਹੜੇ ਉਧਰ ਚਲਾ ਗਿਆ ਆਰਾਨ ਵਿੱਚ, ਉਹਦਾ ਘੋੜਾ ਕੋਈ ਉਹਦਾ ਪੁੱਤ ਲੈ ਗਿਆ। ਜਿਹੜੇ ਆਇਆ ਦਰੋਗੇ ਨੂੰ ਕਹਿੰਦਾ ਮੇਰਾ ਘੋੜਾ, ਕਹਿੰਦੇ ਮਹਾਰਾਜ ਤੁਹਾਡੇ ਸ਼ਹਿਜ਼ਾਦੇ ਲਗਾਏ ਆ। ਕਹਿੰਦੇ ਅੱਛਾ, ਮੇਰਾ ਤਾਂ ਹੁਕਮ ਦਿੱਲੀ ਆਇਆ ਸੀ, ਉਹਨੂੰ ਕਿਵੇਂ ਜ਼ਰੂਰਤ ਪੈ ਗਈ। ਉਹ ਜਿਹੜੇ ਆਇਆ ਨਾ ਲੱਗਾ ਕਿਰਪਾਨ ਮਾਰਨ, ਪਿੱਛੋਂ ਪਛਾੜੀ ਨੂੰ ਘੋੜੇ ਦਾ ਕਿੱਲਾ ਹੁੰਦਾ ਨਾ, ਜੇ ਬੰਨਿਆ ਹੁੰਦਾ ਪਛਾੜੀ ਨਾਲ ਰੱਸੀ ਨਾਲ, ਉਹ ਜਿਹੜੇ ਮੁੜਿਆ ਇਉਂ ਡੇ ਪਿਆ, ਰੱਸੇ 'ਚ ਪੈਰ ਫਸ ਗਿਆ, ਉਹ ਕਿੱਲਾ ਵਿੱਚ ਠੋਕਿਆ ਗਿਆ, ਉਹਦੇ ਨਾਲ ਨਾਦਰ ਸ਼ਾਹ ਦੀ ਮੌਤ ਹੋ ਗਈ। ਆਹ ਦੁਰਗਤੀ ਹੋਈ, ਹਾਂਜੀ। ਸੋ ਇਸ ਵਾਸਤੇ ਕਹਿੰਦੇ ਜਿਹੜੇ ਜੰਗਲ 'ਚ ਜਾਂਦਾ ਸੀ ਨਾ, ਇੱਕ ਸੰਤ ਬੈਠਾ ਹੁੰਦਾ ਸੀ, ਖਜੂਰ ਦੇ ਪੱਤੇ ਲੈ ਕੇ ਉਹ ਚੋਰ ਕਰਦਾ ਹੁੰਦਾ ਸੀ। ਉਹ ਸੰਤ ਕਹਿੰਦੇ ਆ ਤੇਰੇ 'ਤੇ ਚੋਰ ਝੁੱਲੂ, ਕਿਸੇ ਪੁੰਨ ਨਾਲ ਮਿਲ ਤਾਂ ਗਈ ਸੱਤਾ, ਪਰ ਮਾੜੇ ਦੇ ਹੱਥ ਸੱਤਾ ਆ ਜਾਏ ਉਹਨੂੰ ਪੁੱਠਾ ਹੀ ਕਰਨਾ, ਸਿੱਧਾ ਨਹੀਂ ਕਰਨਾ, ਉਦੋਂ ਭਲਾ ਨਹੀਂ ਹੋ ਸਕਦਾ। ਅਤੇ ਉਹਦੀ ਦੁਰਗਤੀ ਦੇਖ ਲਓ ਇਹ ਹੋਈ, ਜਿਹੜਾ ਇੰਨਾ ਜ਼ੁਲਮ ਕਰਾਉਂਦਾ ਸੀ। ਮਾਣੇ ਰੰਗ ਭੋਗ ਬਹੁ ਨਾਰੀ, ਬਹੁਤ ਤਰ੍ਹਾਂ ਦੇ ਆਨੰਦ ਮਾਣਦਾ, ਕਿੰਨੀਆਂ ਲੜਕੀਆਂ ਦੇ ਧਰਮ ਬਰਬਾਦ ਕਰਦਾ ਇਹ, ਹਾਂਜੀ। ਜਿਉਂ ਨਰਪਤ ਸੁਪਨੇ ਭਿਖਾਰੀ, ਜਿਵੇਂ ਕੋਈ ਰਾਜਾ ਸੁਪਨੇ 'ਚ ਭਿਖਾਰੀ ਬਣ ਜਾਏ ਨਾ, ਜਿਹੜੇ ਜਾਗਦਾ ਵੀ ਮੈਂ ਤਾਂ ਸਹੀ ਹਾਂ, ਇਸੇ ਤਰ੍ਹਾਂ ਇਹ ਜਿੰਨਾ ਕੁਛ ਹੈ ਇਹ ਸੁਪਨੇ ਦੇ ਨੇ। ਜਿਹਨੇ ਸੁਪਨੇ ਦਾ ਰਾਜ ਝੂਠਾ ਨਾ, ਆ ਜਿਹੜਾ ਦੇਖ ਰਿਹਾ ਸਬਜ ਬਾਗ ਗੰਧਰਵ ਨਗਰ, ਇਹ ਵੀ ਇੱਕ ਦਿਨ ਖਤਮ ਹੋ ਜਾਣਾ, ਪਤਾ ਰਹਿਣ ਵਾਲਾ ਨਹੀਂ ਹੈ। ਇਹ ਕੁਸ਼ਲ ਮੌਕਾ ਸਤਿਗੁਰੂ ਬਤਾਇਆ, ਹੁਣ ਪ੍ਰਸ਼ਨ ਕੀਤਾ ਹੈ ਕਿਵੇਂ ਕੁਸ਼ਲ ਹੋਏਗਾ। ਕਹਿੰਦੇ ਕੁਸ਼ਲਤਾ ਦਾ ਢੰਗ ਮੈਨੂੰ ਸਤਿਗੁਰੂ ਜੀ ਨੇ ਦੱਸਿਆ, ਹਾਂਜੀ ਸਤਿਗੁਰੂ ਨੇ ਦੱਸਿਆ ਉਹ ਕਿਵੇਂ। ਹਰ ਜੋ ਕੁਛ ਕਰੇ ਸੋ ਹਰ ਕਿਆਂ ਭਗਤਾਂ ਪਾਇਆ, ਭਈ ਮਹਾਰਾਜ ਜੋ ਕਰਦੇ ਆ ਉਹਦੇ ਭਾਣੇ ਵਿੱਚ ਰਜੈ, ਭਗਤਾਂ ਨੂੰ ਉਹੋ ਹੀ ਗੱਲ ਚੰਗੀ ਲੱਗਦੀ ਹੈ, ਉਹਦੇ ਭਾਣੇ 'ਚ ਆ ਜਾਂਦੇ ਆ, ਰਜਾਵ ਵਿੱਚ ਆ ਜਾਂਦੇ ਆ। ਅੱਜ ਬੰਦਾ ਦੁਖੀ ਕਿਉਂ ਆ, ਆਪਣੇ ਮਨ ਦੇ ਘੋੜੇ ਦੜਾਈ ਜਾਂਦਾ। ਉਹ ਛੇਕ ਚੀਲੀ ਵਾਲੀ ਗੱਲ ਬਣੀ ਨਾ, ਪਹਿਲਾਂ ਕੁਕੜੀ ਲਊਂਗਾ ਆਂਡੇ ਹੋ ਜਾਣਗੇ, ਫਿਰ ਚੂਚੇ ਜ਼ਿਆਦੇ, ਫਿਰ ਕੁਕੜੀਆਂ ਦਾ ਬਣ ਜੂਗਾ, ਮੁਰਗੀ ਖਾਨਾ ਖੋਲੂ, ਫਿਰ ਉਹਨਾਂ ਨੂੰ ਵੇਚ ਕੇ ਬੱਕਰੀਆਂ ਦਾ ਜੜ, ਬੱਕਰੀਆਂ ਦਾ ਫਿਰ ਘੋੜੇ ਘੋੜੀਆਂ ਦਾ, ਹਾਂਜੀ ਫਿਰ ਵੇਚ ਕੇ ਬਾਗ ਬੋਲੀਆਂ ਲਾ ਲਊਂ, ਫਿਰ ਕਿਸੇ ਰਾਜ ਦੀ ਕੁੜੀ ਨਾਲ ਵਿਆਹ ਹੋ ਜੂ, ਅਤੇ ਸਿਰ 'ਤੇ ਬਾਣੀਏ ਅਤੇ ਘੇ ਦਾ ਘੜਾ ਚੁੱਕਿਆ। ਇਹ ਮਨੋ ਰਾਜ ਕਰਦਾ, ਹਵਾਈ ਕਿਲੇ ਬਣਾ ਰਿਹਾ ਮਨ 'ਚ, ਹਵਾਈ ਕਿਲੇ, ਹੈਂ। ਫਿਰ ਕਹਿੰਦਾ ਮੇਰੇ ਨਿਆਣੇ ਹੋਣਗੇ, ਕੁੱਛੜ ਚੱਕਿਆ ਹੋਵੇ, ਕੁੰਗਲ ਫੜਾਈ ਹੋ, ਕਹਿਣਾ ਨੂੰ ਮੈਂ ਚਪੇੜ ਮਾਰੂੰ। ਉਹ ਘੜੇ ਤੋਂ ਹੱਥ ਚੁੱਕ ਲਿਆ, ਘੜਾ ਡਿੱਗ ਪਿਆ, ਘੜਾ ਵਿਚਾਰੇ ਉਹ ਪੁੱਟ ਕੇ ਅਤੇ ਘੇ ਰੁੜ ਗਿਆ। ਉਹ ਬਾਣੀਆ ਕਹਿੰਦਾ ਤੂੰ ਮੇਰਾ ਘਿਓ ਦਾ ਘੜਾ ਰੁੜਤਾ, ਕਹਿੰਦਾ ਤੇਰਾ ਘਿਓ ਰੁੜਿਆ, ਮੇਰਾ ਅਣਜੰਮਿਆ ਪਰਿਵਾਰ ਰੁੜ ਗਿਆ। ਅੱਜ ਛੇਕ ਚਿਲੀ ਵਾਂਗੂ ਦੁਨੀਆ ਕਲਪਨਾ ਕਰੀ ਜਾਂਦੀ ਹੈ, ਉਹ ਕਲਪਨਾ ਦਾ ਦੁੱਖ ਹੈ, ਜਿਹਨੇ ਦੁੱਖ ਆ ਇਹ ਕਲਪਨਾ ਦੇ ਹੈ। ਅਤੇ ਜਿਹਨੇ ਕਲਪਨਾ ਤਿਆਗ ਤੀ ਸੁਖੇ ਸੁਖ, ਸੰਜਮ ਬਵੇ ਕਰ ਲਓ, ਅੱਖਾਂ ਦਾ ਵੀ ਸੰਜਮ ਆ, ਕੰਨਾਂ ਦਾ ਵੀ ਹੈ, ਬਾਣੀ ਦਾ ਵੀ, ਹੱਥਾਂ ਪੈਰਾਂ ਦਾ, ਮਨ ਦਾ ਵੀ, ਖਾਣ ਪੀਣ ਪਹਿਨਣ ਦਾ, ਖਰਚਿਆਂ ਦਾ ਸੰਜਮ ਕਰ ਲਓ, ਇਹ ਸੁਖ ਹੀ ਸੁਖ। ਉਹ ਫਿਰ ਅਰਦਾਸ ਜੁੱਤੀਆਂ ਗੰਢ ਦਾ ਵੀ ਆਨੰਦ ਲੈ ਜਾਂਦਾ, ਕਬੀਰ ਖੱਡੀ ਪੁਣ ਦਾ ਵੀ ਆਨੰਦ ਲੈ ਲੈਂਦਾ, ਕਿਉਂਕਿ ਸੰਜਮ ਵਿਵੇਕ ਵਾਲਾ ਜੀਵਨ ਬਣਾ ਲਿਆ। ਅੱਜ ਲੋਕਾਂ ਦਾ ਸੰਜਮ ਨਹੀਂ, ਵਿਵੇਕ ਨਹੀਂ, ਜਿਹਦੇ ਕਾਰਨ ਜਿਵੇਂ ਝੀਰੀ ਦੀ ਭੱਠੀ ਦਾਣੇ ਭੁੱਜਦੇ ਆ, ਦੁਨੀਆ ਭੁੱਜ ਰਹੀ ਹੈ, ਸ਼ਾਂਤੀ ਨਹੀਂ ਹੈ। ਇਹ ਕੁਸ਼ਲ ਮੌਕਾ ਸਤਿਗੁਰੂ ਬਤਾਇਆ, ਕੁਸ਼ਲਤਾ ਦਾ ਸੁੱਖ ਦਾ ਰਸਤਾ ਕਹਿੰਦੇ ਸਤਿਗੁਰਾਂ ਨੇ ਦੱਸਿਆ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ, ਧੰਨ ਗੁਰੂ ਅਰਜਨ ਸਾਹਿਬ ਜੀ, ਕਿਰਪਾ ਕਰਕੇ ਸਾਨੂੰ
ਉਹ ਰਸਤਾ ਦੱਸਦੇ ਆ। ਹਰ ਜੋ ਕੁਛ ਕਰੇ ਸੋ ਹਰ ਕਿਆਂ ਭਗਤਾਂ ਪਾਇਆ। ਹਰੀ ਜੋ ਕੁਝ ਕਰਦੇ ਆ ਤਾਤੀ ਤਵੀ 'ਤੇ ਬਹਿ ਕਹਿੰਦੇ ਇਹ ਵੀ ਉਹਦਾ ਹੁਕਮ ਹੈ। ਆਨੰਦ ਜੇ ਰਹੇ ਹੁਣ ਤਾਂ ਡੰਨ ਲੁੱਪ ਦੇ ਗੱਦੇ ਆ ਅਤੇ ਏ ਸੀ ਲੱਗੀ ਆ ਫਿਰ ਵੀ ਸੜੀ ਜਾਂਦੇ ਆ, ਮਚੀ ਜਾਂਦੇ ਆ, ਫਿਰ ਸ਼ਾਂਤੀ ਨਹੀਂ ਮਨ ਨੂੰ। ਪਰ ਉਹ ਆਨੰਦ ਵਿੱਚ ਆ। ਜਨ ਨਾਨਕ ਹੋਮੇ ਮਾਰ ਸਮਾਇਆ। ਮਹਾਰਾਜ ਕਹਿੰਦੇ ਆ ਜਿਨ੍ਹਾਂ ਪੁਰਸ਼ਾਂ ਨੇ ਹੰਕਾਰ ਨੂੰ ਮਾਰ ਲਿਆ ਨਾ ਉਹ ਪਰਮਾਤਮਾ 'ਚ ਸਮਾ ਗਏ। ਜਿੱਥੇ ਹੋਮੇ ਆ ਉੱਥੇ ਨਾਮ ਨਹੀਂ, ਜਿੱਥੇ ਨਾਮ ਹੈ ਉੱਥੇ ਹੋਮੇ ਨਹੀਂ। ਜਿਹੜੇ ਹੋਮੇ ਖਤਮ ਹੋ ਗਈ ਉੱਚਾ ਭੇਦ ਹੋ ਗਿਆ। ਇਨ ਵਿਧ ਕੁਸ਼ਲ ਹੋਤ ਮੇਰੇ ਭਾਈ। ਕਹਿੰਦੇ ਇਹ ਤਰੀਕਾ ਜਿਹੜਾ ਤੁਹਾਨੂੰ ਉਪਰੋਕਤ ਦੱਸਿਆ ਇਹਨੂੰ ਗ੍ਰਹਿਣ ਕਰੋਗੇ ਤੁਹਾਨੂੰ ਕੁਸ਼ਲ ਹੋ ਜਾਏਗਾ, ਖੁਸ਼ੀ ਹੋ ਜਾਏਗੀ, ਸਦਾ ਪ੍ਰਸੰਨ ਰਹੋਗੇ, ਹਰ ਵੇਲੇ ਖੇੜਾ ਆਨੰਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ, ਇਉਂ ਪਾਈਐ ਹਰ ਰਾਮ ਸਹਾਈ। ਆਖਰੀ ਬੇਨਤੀ ਕਰਦੇ ਆ, ਕਹਿੰਦੇ ਜਦੋਂ ਹੋਮੇ ਨੂੰ ਮਾਰ ਕੇ ਨਾ ਨਾਮ ਬਾਣੀ ਨਾਲ ਜੁੜ ਜਾਓਗੇ ਫਿਰ ਪਰਮੇਸ਼ਰ ਵਿੱਚ ਸਮਾ ਜਾਓਗੇ। ਇਸ ਤਰ੍ਹਾਂ ਜਿਹੜਾ ਸਹਾਇਤਾ ਕਰਨ ਵਾਲਾ ਪਰਮੇਸ਼ਰ ਆ ਉਸ ਨੂੰ ਪ੍ਰਾਪਤ ਕਰ ਲਈਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।